ਅਨੰਤ ਦੀ ਗੂੰਜ, ਜਾਤ ਦਾ ਭਰਮ ਅਤੇ ਚੇਤਨਾ ਦਾ ਮਹਾਸੰਵਾਦ। ਅੱਜ ਦੇ ਮਨੁੱਖ ਦੀ ਹੋਂਦ ਇੱਕ ਅਜਿਹੇ ਸੰਕਟ ਵਿੱਚੋਂ ਗੁਜ਼ਰ ਰਹੀ ਹੈ ਜਿੱਥੇ ਉਹ ਆਪਣੀ ਸਵੈ-ਸੈਲਫ ਦੀ ਪਹਿਚਾਣ ਉਹਨਾਂ ਲੇਬਲਾਂ ਵਿੱਚ ਲੱਭ ਰਿਹਾ ਹੈ ਜੋ ਬਹੁਤ ਹੀ ਸਤਹੀ ਅਤੇ ਨਾਸ਼ਵਾਨ ਹਨ। ਅਸੀਂ ਜਿਸ ਨੂੰ ਆਪਣੀ ਕੁਲੀਨਤਾ ਜਾਂ ਜਾਤ ਕਹਿ ਕੇ ਵਡਿਆਉਂਦੇ ਹਾਂ, ਕੀ ਉਹ ਸਾਡੀ ਚੇਤਨਾ ਦਾ ਅਸਲ ਤੱਤ ਹੈ ਜਾਂ ਸਿਰਫ ਇੱਕ ਸੋਸ਼ੀਓ-ਫਿਜ਼ੀਓਲੋਜੀਕਲ ਕੰਸਟਰਕਟ ਯਾਨੀ ਸਮਾਜਿਕ ਮਨੋਵਿਗਿਆਨਿਕ ਬਣਤਰ। ਜੇਕਰ ਅਸੀਂ ਮੈਟਾਫਿਜ਼ਿਕਸ ਪਰਾਭੌਤਿਕ ਵਿਗਿਆਨ ਦੀ ਨਜ਼ਰ ਨਾਲ ਦੇਖੀਏ ਤਾਂ ਜਾਤ-ਪਾਤ ਸਾਡੀ ਰੂਹ ਉੱਤੇ ਚੜ੍ਹਿਆ ਉਹ ਜੰਗਾਲ ਹੈ ਜੋ ਸਾਨੂੰ ਸਾਡੀ ਬ੍ਰਹਿਮੰਡੀ ਵਿਰਾਸਤ ਤੋਂ ਦੂਰ ਕਰਦਾ ਹੈ। ਅੱਜ ਅਸੀਂ ਇਸ ਮਾਇਆਵੀ ਜਾਲ ਨੂੰ ਕੁਆਂਟਮ ਫਿਜ਼ਿਕਸ ਦੀ ਬਾਰੀਕੀ, ਪ੍ਰਾਚੀਨ ਕੋਸਮੋਲੋਜੀ ਦੀ ਗਹਿਰਾਈ ਅਤੇ ਗੁਰਬਾਣੀ ਦੇ ਮਿਸਟਿਜ਼ਮ ਰੂਹਾਨੀਅਤ ਰਾਹੀਂ ਖੋਲਾਂਗੇ। ਸਾਂਝੇ ਸਰੋਤ। ਅਬਰਾਹਮਿਕ ਫਲਸਫੇ ਵਿੱਚ ਆਦਮ ਅਤੇ ਹਵਾ, ਐਡਮ ਐਂਡ ਈਵ ਦਾ ਸੰਕਲਪ ਮਹਿਜ ਇੱਕ ਪੁਰਾਤਨ ਐਗਜ਼ਾਮਪਲ ਨਹੀਂ, ਸਗੋਂ ਇਹ ontological oneness ਦਾ ਜਾਂ ਇੱਕ ਮੈਟਾਫਰ ਹੈ। ਇਹ ਸਾਨੂੰ ਉਸ ਬਿੰਦੂ ਵੱਲ ਲੈ ਕੇ ਜਾਂਦਾ ਹੈ ਜਿੱਥੇ ਮਨੁੱਖੀ ਚੇਤਨਾ ਨੇ ਰੂਪ ਧਾਰਿਆ। ਆਧੁਨਿਕ ਪਾਪੂਲੇਸ਼ਨ ਜੈਨੇਟਿਕਸ ਇਸ ਗੱਲ ਦੀ ਗਵਾਹੀ ਦਿੰਦੀ ਹੈ ਕਿ ਸਾਡਾ ਸਾਰਿਆਂ ਦਾ ਜੈਨੇਟਿਕ ਨਕਸ਼ਾ 99.9% ਸਾਂਝਾ ਹੈ। ਅਸੀਂ ਜਿਸ 0.1% ਦੇ ਫਿਨੋਟਾਈਪਿਕ ਫਰਕ ਤੇ ਦੀਵਾਰਾਂ ਖੜੀਆਂ ਕਰਦੇ ਹਾਂ, ਉਹ ਕੁਦਰਤ ਦੀ ਨਜ਼ਰ ਵਿੱਚ ਇੰਨਾ ਨਿਗੁਣਾ ਹੈ ਜਿੰਨਾ ਅਨੰਤ ਆਕਾਸ਼ ਵਿੱਚ ਇੱਕ ਕਿਣਕਾ। ਅਸੀਂ ਸਭ ਉਸੇ ਪ੍ਰੀਮੋਰਡੀਅਲ ਸੂਪ ਆਦਿਕਾਲੀਨ ਸਰੋਤ ਦੀ ਉਪਜ ਹਾਂ ਜਿੱਥੇ ਜਾਤ ਦਾ ਕੋਈ ਨਿਸ਼ਾਨ ਨਹੀਂ ਸੀ। ਸਨਾਤਨ ਕੋਸਮੋਲੋਜੀ ਵਿੱਚ ਮਨੂ ਅਤੇ ਸਤਰੂਪਾ ਦਾ ਉਦਭਵ ਸਾਨੂੰ ਕਲੈਕਟਿਵ ਕੌਨਸ਼ੀਅਸਨੈਸ ਸਾਮੂਹਿਕ ਚੇਤਨਾ ਦੇ ਸੰਕਲਪ ਨਾਲ ਜੋੜਦਾ ਹੈ। ਮਨੂ ਸ਼ਬਦ ਦਾ ਮੂਲ ਮਨਨ ਹੈ, ਯਾਨੀ ਉਹ ਚੇਤਨਾ ਜੋ ਆਪਣੇ ਆਪ ਨੂੰ ਜਾਣਦੀ ਹੈ। ਇਹ ਸਾਨੂੰ ਸਮਝਾਉਂਦਾ ਹੈ ਕਿ ਅਸੀਂ ਸਭ ਇੱਕੋ ਪਰਮਾਤਮਾ ਦੀਆਂ ਵੱਖ-ਵੱਖ ਲਹਿਰਾਂ ਹਾਂ। ਪ੍ਰਾਚੀਨ ਗ੍ਰੰਥਾਂ ਵਿੱਚ ਮਨੁੱਖੀ ਵੰਸ਼ ਦਾ ਹੋਰ ਸ੍ਰਿਸ਼ਟੀਆਂ ਨਾਲ ਮਿਲਣਾ ਇਹ ਸਾਬਤ ਕਰਦਾ ਹੈ ਕਿ ਸਾਡਾ ਵਿਕਾਸ ਨੌਨ-ਲੀਨੀਅਰ ਅਤੇ ਸਾਂਝਾ ਸੀ। ਜਾਤ-ਪਾਤ ਦਾ ਸੰਕਲਪ ਇਸ ਵਿਸ਼ਾਲ ਚੇਤਨਾ ਨੂੰ ਟੁਕੜਿਆਂ ਵਿੱਚ ਵੰਡਣ ਦੀ ਇੱਕ ਕੋਸ਼ਿਸ਼ ਹੈ ਜੋ ਕਿ ਇੱਕ ਬ੍ਰਹਿਮੰਡੀ ਗੁਨਾਹ ਹੈ। ਵਿਸ਼ਨੂੰ ਜੀ ਦੇ 10 ਅਵਤਾਰ ਸਿਰਫ ਧਾਰਮਿਕ ਪ੍ਰਤੀਕ ਨਹੀਂ ਹਨ, ਸਗੋਂ ਇਹ ਐਵੋਲੂਸ਼ਨਰੀ ਬਾਇਓਲੋਜੀ ਦੀ ਇੱਕ ਬਹੁਤ ਹੀ ਗੁੰਝਲਦਾਰ ਫਿਲਾਸਫੀ ਹੈ। ਮੱਛੀ ਤੋਂ ਕੱਛੂ, ਫਿਰ ਵਰਾ ਅਤੇ ਨਰਸਿੰਘ ਤੱਕ ਦਾ ਸਫ਼ਰ ਇਹ ਦਰਸਾਉਂਦਾ ਹੈ ਕਿ ਚੇਤਨਾ ਨੇ ਕਿਵੇਂ ਪਦਾਰਥ ਵਿੱਚੋਂ ਰੂਪ ਧਾਰਿਆ। ਇਹ ਸਫ਼ਰ ਜਲ ਤੋਂ ਥਲ ਅਤੇ ਫਿਰ ਨਰ ਤੱਕ ਦਾ ਹੈ। ਇਹ ਵਿਕਾਸਵਾਦ ਸਾਨੂੰ ਸਿਖਾਉਂਦਾ ਹੈ ਕਿ ਸਾਡੀ ਹਸਤੀ ਕਰੋੜਾਂ ਸਾਲਾਂ ਦੇ ਸਾਂਝੇ ਸੰਘਰਸ਼ ਦੀ ਉਪਜ ਹੈ। ਜਾਤ ਦਾ ਸੰਕਲਪ ਤਾਂ ਸਿਰਫ ਕੱਲ੍ਹ ਦੀ ਹੀ ਗੱਲ ਹੈ, ਜਦਕਿ ਸਾਡੀ ਸਾਂਝੀ ਜੈਵਿਕ ਵਿਰਾਸਤ ਜੁਗਾਂ ਪੁਰਾਣੀ ਹੈ। ਜੇਕਰ ਸਾਡਾ ਇਤਿਹਾਸ ਸੈੱਲ ਦੇ ਪੱਧਰ ਤੇ ਇੱਕ ਹੈ ਤਾਂ ਸਮਾਜਿਕ ਪੱਧਰ ਤੇ ਅਸੀਂ ਵੱਖਰੇ ਕਿਵੇਂ ਹੋ ਗਏ। ਵਰਣ ਵਿਵਸਥਾ। ਰਿਗਵੇਦ ਦੇ ਪੁਰਸ਼ ਸੂਕਤ ਵਿੱਚ ਜਿਸ ਵਿਰਾਟ ਪੁਰਸ਼ ਦਾ ਜ਼ਿਕਰ ਹੈ, ਉਹ ਸਾਨੂੰ ਸਮਾਜਿਕ ਹੋਂਦ ਨੂੰ ਇੱਕ ਆਰਗੈਨਿਕ ਹੋਲ ਜੈਵਿਕ ਇਕਾਈ ਵਜੋਂ ਦੇਖਣ ਦੀ ਪ੍ਰੇਰਣਾ ਦਿੰਦਾ ਹੈ। ਬ੍ਰਾਹਮਣ, ਕਸ਼ਤਰੀਏ, ਵੈਸ਼ ਅਤੇ ਸ਼ੂਦਰ ਇਹ 4 ਸ਼ਕਤੀਆਂ ਗਿਆਨ, ਰੱਖਿਆ, ਅਰਥ ਅਤੇ ਸੇਵਾ ਕਿਸੇ ਵੀ ਸਭਿਅਤਾ ਦੇ 4 ਥੰਮ ਹਨ। ਭਗਵਤ ਗੀਤਾ ਵਿੱਚ ਭਗਵਾਨ ਕ੍ਰਿਸ਼ਨ ਦਾ ਕਥਨ ਇਸ ਗੱਲ ਦੀ ਪੁਸ਼ਟੀ ਕਰਦਾ ਹੈ ਕਿ ਇਹ ਵੰਡ ਮੈਰਿਟੋਕ੍ਰੈਟਿਕ ਸੀ, ਨਾ ਕਿ ਹੈਰੀਡੇਟਰੀ। ਪਰ ਸਮੇਂ ਦੇ ਗੇੜ ਵਿੱਚ ਗੁਣ ਦੀ ਥਾਂ ਜਨਮ ਨੇ ਲੈ ਲਈ ਅਤੇ ਧਰਮ ਦੀ ਥਾਂ ਕਰਮਕਾਂਡ ਨੇ। ਇਸ ਨੇ ਸਮਾਜ ਵਿੱਚ ਇੱਕ ਅਜਿਹੀ ਹਾਇਰਾਰਕੀ ਪੈਦਾ ਕਰ ਦਿੱਤੀ ਜਿਸ ਨੇ ਮਨੁੱਖ ਦਾ ਦੁਸ਼ਮਣ ਬਣਾ ਦਿੱਤਾ। 5 ਤੱਤ ਅਤੇ ਕੁਆਂਟਮ ਇੰਟੈਂਗਲਮੈਂਟ। ਹੁਣ ਆਓ ਉਸ ਰਹੱਸ ਵੱਲ ਵਧੀਏ ਜਿੱਥੇ ਵਿਗਿਆਨ ਦਾ ਸਿਖਰ ਅਧਿਆਤਮ ਨਾਲ ਮਿਲਦਾ ਹੈ। ਆਯੁਰਵੇਦ ਅਤੇ ਗੁਰਮਤਿ ਅਨੁਸਾਰ ਸਾਡੀ ਦੇਹੀ 5 ਤੱਤਾਂ ਦਾ ਸੁਮੇਲ ਹੈ, ਪਰ ਜੇਕਰ ਅਸੀਂ ਇਸ ਨੂੰ ਕੁਆਂਟਮ ਫਿਜ਼ਿਕਸ ਦੀ ਨਜ਼ਰ ਨਾਲ ਦੇਖੀਏ ਤਾਂ ਅਸੀਂ ਸਭ ਇੰਟੈਂਗਲਡ ਪਾਰਟੀਕਲਸ ਹਾਂ। ਸਾਡੇ ਅੰਦਰ ਉਹੀ ਕਾਰਬਨ ਅਤੇ ਆਕਸੀਜਨ ਹੈ ਜੋ ਦੂਰ ਆਕਾਸ਼ ਗੰਗਾ ਦੇ ਤਾਰਿਆਂ ਵਿੱਚ ਹੈ। ਅਸੀਂ ਸਿਰਫ ਇਨਸਾਨ ਨਹੀਂ, ਅਸੀਂ ਸਟਾਰਡਸਟ ਸਿਤਾਰਿਆਂ ਦੀ ਧੂੜ ਹਾਂ। ਗੁਰੂ ਅਮਰਦਾਸ ਜੀ ਜਦੋਂ ਆਪਣੇ ਸ਼ਬਦ ਰਾਹੀਂ ਸਾਨੂੰ ਦੱਸਦੇ ਹਨ ਤਾਂ ਉਹ ਸਾਨੂੰ ਉਸ ਸਭ ਐਟੋਮਿਕ ਸੱਚਾਈ ਨਾਲ ਜੋੜਦੇ ਹਨ ਜਿੱਥੇ ਕੋਈ ਵੰਡ ਸੰਭਵ ਹੀ ਨਹੀਂ। ਘੁਮਿਆਰ ਜਦੋਂ ਮਿੱਟੀ ਨਾਲ ਭਾਂਡੇ ਘੜਦਾ ਹੈ ਤਾਂ ਭਾਂਡੇ ਦਾ ਨਾਮ ਉਸ ਦੀ ਸ਼ਕਲ ਤੇ ਨਿਰਭਰ ਕਰਦਾ ਹੈ, ਪਰ ਉਸ ਦਾ ਤੱਤ ਮਿੱਟੀ ਹੀ ਹੈ। ਜਾਤ ਭਾਂਡੇ ਦੀ ਸ਼ਕਲ ਹੈ, ਪਰ ਮਨੁੱਖਤਾ ਉਸ ਦੀ ਮਿੱਟੀ। ਸਿੱਖ ਧਰਮ ਇੱਕ ਜਵਾਨ ਅਤੇ ਇਨਕਲਾਬੀ ਧਰਮ ਹੈ। ਇਤਿਹਾਸ ਇੱਕ ਬਹੁਤ ਹੀ ਕਠੋਰ ਅਧਿਆਪਕ ਹੈ। ਜੇਕਰ ਅਸੀਂ ਦੂਜੇ ਪ੍ਰਾਚੀਨ ਧਰਮਾਂ ਵੱਲ ਦੇਖੀਏ ਤਾਂ ਉਹ ਸਦੀਆਂ ਦੇ ਸਫ਼ਰ ਵਿੱਚ ਆਪਣੀ ਮੂਲ ਸਮਾਜਿਕ ਸਮਾਨਤਾ, ਸੋਸ਼ਲ ਇਕੁਐਲਿਟੀ ਤੋਂ ਭਟਕ ਕੇ ਜਾਤ-ਪਾਤ ਦੀ ਦਲਦਲ ਵਿੱਚ ਆ ਡਿੱਗੇ। ਪਰ ਸਿੱਖ ਧਰਮ ਤਾਂ ਇੱਕ ਗਰੋਇੰਗ ਅਤੇ ਗਤੀਸ਼ੀਲ ਧਰਮ ਹੈ। ਗੁਰੂ ਸਾਹਿਬਾਨ ਨੇ ਸਾਨੂੰ ਸਿੰਘ ਅਤੇ ਕੌਰ ਦੇ ਰੂਪ ਵਿੱਚ ਇੱਕ ਅਜਿਹਾ ਕੋਸਮਿਕ ਆਇਡੈਂਟਿਟੀ ਦਿੱਤਾ ਜਿਸ ਨੇ ਸਦੀਆਂ ਦੇ ਬੰਧਨ ਤੋੜ ਦਿੱਤੇ। ਅੱਜ ਸਾਨੂੰ ਬਹੁਤ ਹੀ ਗੰਭੀਰਤਾ ਨਾਲ ਸੋਚਣਾ ਪਵੇਗਾ ਕਿ ਜੇਕਰ ਹਜ਼ਾਰਾਂ ਸਾਲ ਪੁਰਾਣੇ ਧਰਮ ਆਪਣੀ ਮੂਲ ਰੂਹ ਗਵਾ ਕੇ ਬੈਠ ਗਏ ਤਾਂ ਕੀ ਅਸੀਂ ਵੀ
ਉਸੇ ਰਾਹ ਤੇ ਚੱਲ ਰਹੇ ਹਾਂ ਕਿ ਸਿੱਖੀ ਦਾ ਇਹ ਜਵਾਨ ਪੌਦਾ ਇੰਨੀ ਜਲਦੀ ਆਪਣੀ ਸਮਾਨਤਾ ਇਕੁਐਲਿਟੀ ਦਾ ਸਿਧਾਂਤ ਗਵਾ ਦੇਵੇਗਾ। ਜੇਕਰ ਅਸੀਂ ਅੱਜ ਜਾਤ ਦੇ ਨਾਮ ਤੇ ਵੰਡੇ ਗਏ ਤਾਂ ਅਸੀਂ ਗੁਰੂ ਦੇ ਉਸ ਨਿਰਮਲ ਪੰਥ ਦਾ ਅਪਮਾਨ ਕਰਾਂਗੇ ਜਿਸ ਨੇ ਮਾਨਸ ਕੀ ਜਾਤ ਸਭੇ ਇੱਕੇ ਪਹਿਚਾਨ ਦਾ ਹੋਕਾ ਦਿੱਤਾ ਸੀ। ਚੇਤਨਾ ਦਾ ਆਖਰੀ ਸਵਾਲ। ਮੇਰਾ ਅੱਜ ਦਾ ਇਹ ਫਿਲਾਸਫੀਕਲ ਇਨਕੁਆਇਰੀ ਤੁਹਾਡੇ ਲਈ ਇੱਕ ਸਵਾਲ ਛੱਡ ਕੇ ਜਾ ਰਿਹਾ ਹੈ ਕਿ ਅਸੀਂ ਆਪਣੇ ਮਨ ਦੀਆਂ ਗੁੰਝਲਾਂ ਵਿੱਚ ਇੰਨੇ ਫਸ ਚੁੱਕੇ ਹਾਂ ਕਿ ਸਾਨੂੰ ਆਪਣੇ ਅੰਦਰ ਵਸਦਾ ਉਹ ਅਨੰਤ ਨੂਰ ਨਜ਼ਰ ਨਹੀਂ ਆ ਰਿਹਾ। ਕੀ ਅਸੀਂ ਉਹਨਾਂ ਇਤਿਹਾਸਕ ਗਲਤੀਆਂ ਨੂੰ ਦੁਹਰਾਉਣ ਲਈ ਤਿਆਰ ਹਾਂ ਜਿਨ੍ਹਾਂ ਨੇ ਇਨਸਾਨੀਅਤ ਨੂੰ ਸਦੀਆਂ ਤੱਕ ਗੁਲਾਮ ਬਣਾ ਕੇ ਰੱਖਿਆ? ਜੇਕਰ ਤੁਹਾਡੇ ਅੰਦਰੋਂ ਜਾਤ ਦਾ ਇਹ ਭਰਮ ਨਿਕਲ ਜਾਵੇ ਤਾਂ ਕਿ ਤੁਸੀਂ ਉਸ ਨਿਰੰਕਾਰ ਫਾਰਮੂਲੈਸ ਨੂੰ ਮਹਿਸੂਸ ਕਰ ਸਕਦੇ ਹੋ ਜੋ ਤੁਹਾਡੇ ਅਤੇ ਮੇਰੇ ਵਿੱਚ ਇੱਕੋ ਜਿਹਾ ਧੜਕ ਰਿਹਾ ਹੈ। ਆਪਣੀ ਰਾਏ ਇਸ ਮੈਟਾਫਿਜ਼ੀਕਲ ਸਵਾਲ ਤੇ ਜ਼ਰੂਰ ਦਿਓ ਕਿ ਕੀ ਅਸੀਂ ਕਦੇ ਉਸ ਦਿਨ ਨੂੰ ਦੇਖ ਸਕਾਂਗੇ ਜਦੋਂ ਮਨੁੱਖ ਸਿਰਫ ਮਨੁੱਖ ਹੋਵੇਗਾ, ਨਾ ਕਿ ਕਿਸੇ ਜਾਤ ਦਾ ਗੁਲਾਮ।